ਤੁਹਾਡੀ ਸੋਚ ਹੀ ਤੁਹਾਡੀ ਕੋਚ ਹੈ। ਜੀ ਆਇਆਂ ਨੂੰ ਜੀ। ਪੜ੍ਹਨ ਅਤੇ ਪੜ੍ਹਾਉਣ ਵਾਲਿਆਂ ਨੂੰ ਸਾਡੇ ਇਸ ਚੈਨਲ ਦਾ ਮਕਸਦ ਤੁਹਾਨੂੰ ਹਰ ਕੰਪੀਟੀਟਿਵ ਐਗਜ਼ਾਮ ਦੇ ਲਈ ਤਿਆਰ ਕਰਨਾ। ਖਾਸ ਤੌਰ 'ਤੇ ਅੱਜ ਦੀ ਵੀਡੀਓ ਜਿਹੜੀ ਜਿੱਥੇ PS ਟੈਟ ਦੇ ਸਿਲੇਬਸ ਦੇ ਮੁਤਾਬਕ ਤਾਂ ਹੈ ਹੀ ਹੈ, ਬਾਕੀ ਵੀ ਤਕਰੀਬਨ ਜਿੰਨੇ ਐਗਜ਼ਾਮ ਹੁੰਦੇ ਆ ਅਤੇ ਉਹਨਾਂ ਦੇ ਵਿੱਚ ਜਦੋਂ ਪੋਲੀਟੀ ਬਾਰੇ ਗੱਲ ਹੁੰਦੀ ਹੈ ਅਤੇ ਭਾਰਤੀ ਸੰਵਿਧਾਨ ਬਾਰੇ ਗੱਲ ਹੋਵੇ ਅਤੇ ਸੰਵਿਧਾਨ ਸਭਾ ਬਾਰੇ ਨਾ ਹੋਵੇ, ਇਹ ਹੋ ਹੀ ਨਹੀਂ ਸਕਦਾ। ਇਹਦੇ ਨਾਲ ਸੰਬੰਧਿਤ ਕੁਐਸਚਨ ਆਨਸਰ ਆਉਂਦੇ ਹੀ ਆਉਂਦੇ ਆ। ਇਸ ਲਈ ਇਸ ਵੀਡੀਓ ਨੂੰ ਜ਼ਰੂਰ ਆਪਣੇ ਸਰਕਲ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਸਕੂਲੀ ਜਿਹੜੇ ਬੱਚੇ ਪੜ੍ਹਦੇ ਆ, ਸਕੂਲਾਂ ਦੇ ਵਿੱਚ ਜਿਹੜੀ ਸਾਡੀ ਐਜੂਕੇਸ਼ਨ ਹੈ, ਉਹਨਾਂ ਬੱਚਿਆਂ ਦੇ ਸਿਲੇਬਸ ਦੇ ਮੁਤਾਬਕ ਵੀ ਇਹ ਤਕਰੀਬਨ ਸੋਸ਼ਲ ਸਾਇੰਸ ਦੇ ਵਿੱਚ ਉਹਨਾਂ ਤੱਕ ਵੀ ਪਹੁੰਚਦੀ ਕਰ ਦਿਓ ਵੀਡੀਓ। ਅਤੇ ਬਾਕੀ ਜਿਹੜੇ PS ਟੈਟ ਦੀ ਤਿਆਰੀ ਕਰ ਹੀ ਰਹੇ ਆ, ਮਾਸਟਰ ਕੈਡਰ ਦੀ ਤਿਆਰੀ ਕਰ ਰਹੇ ਨੇ ਅਤੇ ਨੈੱਟ ਦੀ ਤਿਆਰੀ ਕਰ ਰਹੇ UGC, ਸਭ ਦੇ ਕੰਮ ਆਉਣ ਵਾਲੀ ਵੀਡੀਓ ਆ। ਅਤੇ ਤੁਸੀਂ ਇਸ ਤਰ੍ਹਾਂ ਦੇ ਪ੍ਰਸ਼ਨ ਉੱਤਰ ਕਿਸ ਤਰੀਕੇ ਨਾਲ ਤੁਸੀਂ ਸਾਂਝ ਬਣਾ ਸਕਦੇ ਹੋ, ਜੁੜ ਸਕਦੇ ਹੋ, ਉਹ ਵੀ ਤੁਹਾਨੂੰ ਦੱਸਦੇ ਹਾਂ। ਪਰ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਸੁਣਿਓ, ਕਿਉਂਕਿ ਕੁਝ ਨਾ ਕੁਝ ਤਾਂ ਟਰਾਈ ਕਰਾਂਗੇ ਅਸੀਂ ਆਪਣੇ ਵੱਲੋਂ ਤੁਹਾਨੂੰ ਸਮਝਾਉਣ ਦੀ। ਹਾਂਜੀ, ਪੰਜਾਬੀ .online 'ਤੇ ਤੁਸੀਂ ਜਾ ਕੇ ਜੁੜ ਸਕਦੇ ਹੋ ਅਤੇ ਤੁਹਾਨੂੰ ਇੱਥੇ ਜ਼ਰੂਰ ਵਿਜ਼ਿਟ ਕਰਨਾ ਤੁਸੀਂ ਪੰਜਾਬੀ .online ਠੀਕ ਹੈ ਜੀ। ਬਾਕੀ ਆਪਾਂ ਕੁਐਸਚਨ ਆਨਸਰ ਕਰਦੇ ਹਾਂ, ਤੁਹਾਨੂੰ ਪਤਾ ਲੱਗ ਜਾਣਾ ਗਾ। ਅਤੇ ਆਪਾਂ ਕਰਦੇ ਸ਼ੁਰੂਆਤ ਵੀਡੀਓ ਦੀ। ਸੰਵਿਧਾਨ ਸਭਾ ਬਾਰੇ ਸਕਰੀਨ ਦੇ ਉੱਪਰ ਆ ਗਿਆ ਹੋਣਾ ਜੀ। ਮੈਂਬਰਾਂ ਦੀ ਚੋਣ ਹੋਈ ਸੀ ਜਿਹੜੀ ਅਪ੍ਰਤੱਖ ਰੂਪ ਨਾਲ ਵਿਧਾਨ ਸਭਾ ਦੇ ਮੈਂਬਰਾਂ ਦੁਆਰਾ ਕੀਤੀ ਗਈ ਸੀ। ਯਾਦ ਰੱਖਣਾ, ਸੰਵਿਧਾਨ ਸਭਾ ਦੇ ਮੈਂਬਰਾਂ ਦੀ ਚੋਣ ਕਿਵੇਂ ਹੋਈ ਸੀ ਜੀ? ਅਪ੍ਰਤੱਖ। ਦੋ ਢੰਗ ਨੇ ਚੋਣਾਂ ਦੇ, ਪ੍ਰਤੱਖ ਅਤੇ ਅਪ੍ਰਤੱਖ। ਪ੍ਰਤੱਖ ਦੇ ਰਾਹੀਂ ਜਿਸ ਤਰੀਕੇ ਨਾਲ ਅਸੀਂ ਅੱਜ ਕੱਲ੍ਹ ਆਪਣੇ ਜਿਵੇਂ ਸਾਡੀਆਂ ਚੋਣਾਂ ਹੁੰਦੀਆਂ ਨੇ, ਅਸੀਂ ਲੋਕਤੰਤਰ ਦੇ ਵਿੱਚ ਆਪਣੇ MLA ਜਾਂ MP ਨੂੰ ਜਿਤਾ ਕੇ ਭੇਜਦੇ ਹਾਂ, ਉਹ ਪ੍ਰਤੱਖ ਰੂਪ ਹੈ ਸਾਡੇ ਕੋਲ। ਅਪ੍ਰਤੱਖ ਰੂਪ ਹੈ ਸਾਡੇ ਕੋਲ ਅਤੇ ਸਾਡੇ ਚੁਣੇ ਗਏ ਨੁਮਾਇੰਦਿਆਂ ਦੁਆਰਾ ਅੱਗੇ ਨੁਮਾਇੰਦੇ ਚੁਣੇ ਜਾਣਾ। ਪਰ ਸੰਵਿਧਾਨ ਸਭਾ ਦੇ ਮੈਂਬਰਾਂ ਦੀ ਚੋਣ ਆ ਜਿਹੜੀ, ਉਸ ਸਮੇਂ ਜਿਹੜੀ ਉਹ ਅਪ੍ਰਤੱਖ ਰੂਪ ਨਾਲ ਹੋਈ ਸੀ। ਜਿਹੜੇ ਸੰਵਿਧਾਨ ਸਭਾ ਦੇ ਮੈਂਬਰ ਸੀਗੇ, ਮੁੱਢਲੇ ਮੈਂਬਰ, ਜਾਂ ਜਿਹੜੀ ਖਰੜਾ ਕਮੇਟੀ ਬਣਾਈ ਗਈ ਸੀ ਉਹਦੇ ਮੈਂਬਰ ਸੀ ਜਿਹੜੇ, ਅਤੇ ਵਿਧਾਨ ਸਭਾ ਦੇ ਮੈਂਬਰਾਂ ਦੁਆਰਾ ਕੀਤੀ ਗਈ ਸੀ, ਕਿਉਂਕਿ ਵਿਧਾਨ ਸਭਾ ਦੇ ਮੈਂਬਰ ਲੋਕਾਂ ਦੁਆਰਾ ਅਤੇ ਉਹਨਾਂ ਦੁਆਰਾ ਅੱਗੇ ਚੁਣੇ ਗਏ ਮੈਂਬਰ ਸੰਵਿਧਾਨ ਸਭਾ ਦੇ ਮੈਂਬਰ ਬਣੇ ਸੀਗੇ। ਅਤੇ 9 ਦਸੰਬਰ 1946 ਨੂੰ ਸੰਵਿਧਾਨ ਸਭਾ ਦੀ ਪਹਿਲੀ ਬੈਠਕ ਹੋਈ ਸੀ। ਇਹ ਵੀ ਯਾਦ ਰੱਖਣਾ, ਪਹਿਲੀ ਬੈਠਕ ਕਦੋਂ ਹੋਈ ਸੀ ਜੀ? 9 ਦਸੰਬਰ। ਯਾਦ ਰੱਖਣੀ ਹੈ, ਤਾਰੀਖ ਯਾਦ ਰੱਖਣੀ ਹੈ, ਬਹੁਤ ਜ਼ਰੂਰੀ ਆ। 1946 ਸਾਲ ਤਾਂ ਤੁਸੀਂ ਸ਼ਾਇਦ ਯਾਦ ਰੱਖ ਹੀ ਲਵੋਗੇ, 1 ਸਾਲ ਪਹਿਲਾਂ ਦੀ ਗੱਲ ਆ ਦੇਸ਼ ਆਜ਼ਾਦ ਹੋਣ ਤੋਂ, ਪਰ 9 ਦਸੰਬਰ ਰੱਖਣਾ ਬਹੁਤ ਜ਼ਰੂਰੀ ਆ। ਫਿਰ ਇਹਦੀ ਕਾਰਵਾਈ 13 ਦਸੰਬਰ 1946 ਨੂੰ ਜਵਾਹਰ ਲਾਲ ਨਹਿਰੂ ਦੁਆਰਾ ਪੇਸ਼ ਕੀਤੇ ਗਏ ਉਦੇਸ਼, ਜਵਾਹਰ ਲਾਲ ਨਹਿਰੂ ਨੇ ਉਦੇਸ਼ ਪ੍ਰਸਤਾਵ ਨਾਲ ਆਰੰਭ ਹੋਈ, ਜਿਸ ਨੂੰ ਕਿ 22 ਜਨਵਰੀ 1947 ਨੂੰ ਗ੍ਰਹਿਣ ਕੀਤਾ ਗਿਆ। ਬਹੁਤ ਧਿਆਨ ਨਾਲ ਦੇਖੋ, ਸੰਵਿਧਾਨ ਸਭਾ ਦੀ ਕਾਰਵਾਈ 13 ਦਸੰਬਰ 1946 ਨੂੰ ਸ਼ੁਰੂ ਹੁੰਦੀ ਹੈ ਜਵਾਹਰ ਲਾਲ ਨਹਿਰੂ ਦੁਆਰਾ ਪੇਸ਼ ਕੀਤੇ ਗਏ ਉਦੇਸ਼ ਪ੍ਰਸਤਾਵ ਦੇ ਨਾਲ, ਅਤੇ ਜਿਸ ਨੂੰ ਕਿ 22 ਜਨਵਰੀ 1947 ਨੂੰ ਗ੍ਰਹਿਣ ਕੀਤਾ ਜਾਂਦਾ। ਇਹ ਦੋਵੇਂ ਤਰੀਕਾਂ ਨੂੰ ਧਿਆਨ 'ਚ ਰੱਖ ਲੈਣਾ। ਸੰਵਿਧਾਨ ਦੇ ਨਿਰਮਾਣ ਲਈ ਸੰਵਿਧਾਨ ਸਭਾ ਦੇ ਕੁੱਲ 22 ਕਮੇਟੀਆਂ ਦਾ ਗਠਨ ਕੀਤਾ। ਇਹ ਵੀ ਯਾਦ ਰੱਖਣਾ, ਕੁੱਲ 22 ਕਮੇਟੀਆਂ, ਜਿਨ੍ਹਾਂ ਵਿੱਚੋਂ ਖਰੜਾ ਕਮੇਟੀ ਹੈ ਜਿਹੜੀ 29 ਅਗਸਤ 1947 ਨੂੰ ਗਠਿਤ ਕਰਕੇ ਸੰਵਿਧਾਨ ਨਿਰਮਾਣ ਦਾ ਕਾਰਜ ਸ਼ੁਰੂ ਕੀਤਾ। 29 ਅਗਸਤ 1947 ਨੂੰ, ਇਹ ਵੀ ਯਾਦ ਰੱਖਣਾ। ਬੇਸ਼ੱਕ 15 ਅਗਸਤ ਨੂੰ ਆਜ਼ਾਦ ਹੁੰਦਾ ਹੈ, ਇਹ ਵੀ ਤੁਸੀਂ ਧਿਆਨ 'ਚ ਰੱਖਣਾ। 29 ਅਗਸਤ ਸੰਵਿਧਾਨ ਨਿਰਮਾਣ ਦਾ ਕਾਰਜ ਸ਼ੁਰੂ ਹੁੰਦਾ ਹੈ। ਅਤੇ ਫਿਰ ਸਾਡੇ ਕੋਲ ਜਿਹੜਾ ਸੰਵਿਧਾਨ ਸਭਾ ਦੇ ਪਹਿਲੇ ਅਤੇ ਅਸਥਾਈ ਪ੍ਰਧਾਨ ਬਣਾਏ ਗਏ ਸੀ, ਉਹ ਡਾਕਟਰ ਸਚਿਦਾਨੰਦ ਸਿਨਹਾ। ਬਹੁਤ ਵਾਰੀ ਕੁਐਸਚਨ ਆਇਆ ਹੋਇਆ, ਹਰ ਇੱਕ ਐਗਜ਼ਾਮ, ਹਰ ਜਿੰਨੇ ਵੀ ਟੈਟ ਐਗਜ਼ਾਮ ਨੇ ਉਹਨਾਂ ਦੇ ਵਿੱਚ ਬਹੁਤ ਵਾਰੀ ਕੁਐਸਚਨ ਆਇਆ ਜੀ। ਇਹ ਸੰਵਿਧਾਨ ਸਭਾ ਦੇ ਪਹਿਲੇ ਅਸਥਾਈ ਪ੍ਰਧਾਨ ਕੌਣ ਸੀਗੇ ਜੀ? ਸੰਵਿਧਾਨ ਸਭਾ ਦੇ ਡਾਕਟਰ ਸਚਿਦਾਨੰਦ ਸਿਨਹਾ। 9 ਨਵੰਬਰ 1946 ਤੋਂ 11 ਨਵੰਬਰ 1946 ਤੱਕ। ਦੋ ਤਰੀਕਾਂ, ਦੋਵੇਂ ਯਾਦ ਰੱਖਣੀਆਂ ਨੇ। ਪ੍ਰਧਾਨ ਰਹੇ ਅਤੇ ਬਸ ਇੰਨਾ ਕਾਫੀ ਹੈ, ਇਹਨਾਂ ਲਈ ਇੰਨਾ ਕਾਫੀ ਹੈ। ਸੰਵਿਧਾਨ ਸਭਾ ਦੀ ਪਹਿਲੀ ਬੈਠਕ ਕੌਂਸਲ ਚੈਂਬਰ ਦੀ ਲਾਇਬ੍ਰੇਰੀ ਭਵਨ ਦਿੱਲੀ, ਇਹ ਵੀ ਯਾਦ ਰੱਖ ਲਓ ਕਿ ਕਿੱਥੇ ਹੋਈ ਸੀ, ਠੀਕ ਹੈ ਨਾ, ਦੀ ਪ੍ਰਧਾਨਗੀ ਡਾਕਟਰ ਸਚਿਦਾਨੰਦ ਸਿਨਹਾ ਨੇ ਕੀਤੀ ਸੀ। ਜਿਹੜੀ ਪਹਿਲੀ ਬੈਠਕ ਹੋਈ ਹੈ, ਸਿਰਫ ਆਪਾਂ ਪਹਿਲਾਂ ਗੱਲ ਕੀਤੀ ਆ, ਉਹਦੀ ਜਿਹੜੀ ਇਹਨਾਂ ਨੇ ਬੈਠਕ ਦੀ ਪ੍ਰਧਾਨਗੀ ਕੀਤੀ ਸੀ। ਮੁਸਲਿਮ ਲੀਗ ਦੀ ਗੱਲ ਕਰਦੇ ਹਾਂ ਆਪਾਂ, 1906 ਦੇ ਵਿੱਚ ਸੰਵਿਧਾਨ ਸਭਾ ਦੀ ਪਹਿਲੀ ਬੈਠਕ 9 ਦਸੰਬਰ 1946 ਦਾ ਵਿਰੋਧ ਕੀਤਾ ਸੀ। ਉਹਨਾਂ ਨੇ ਵਿਰੋਧ ਕੀਤਾ ਸੀ ਅਤੇ ਪਾਕਿਸਤਾਨ ਲਈ ਵੱਖਰੀ ਸੰਵਿਧਾਨ ਸਭਾ ਦੀ ਮੰਗ ਕੀਤੀ ਸੀ। ਇਹ ਵੀ ਯਾਦ ਰੱਖ ਲੈਣਾ, ਪਾਕਿਸਤਾਨ ਦੇ ਲਈ ਵੱਖਰੀ ਸੰਵਿਧਾਨ ਸਭਾ ਦੀ ਮੰਗ ਕੀਤੀ ਗਈ ਸੀ।
ਤੇ 9 ਦਸੰਬਰ 1946 ਵਾਲੀ ਪਹਿਲੀ ਮੀਟਿੰਗ ਦੀ ਮੁਸਲਿਮ ਲੀਗ ਵੱਲੋਂ ਵਿਰੋਧ ਕੀਤਾ ਗਿਆ ਸੀ। ਅੱਗੇ ਸਾਡੇ ਕੋਲ ਮਾਊਂਟ ਬੈਟਨ ਯੋਜਨਾ ਤਹਿਤ ਪਾਕਿਸਤਾਨ ਦੇ ਲਈ ਅਲੱਗ ਸੰਵਿਧਾਨ ਸਭਾ ਦਾ ਗਠਨ 3 ਜੂਨ 1947 ਨੂੰ ਕੀਤਾ ਗਿਆ। ਇਹ ਧਿਆਨ 'ਚ ਰੱਖ ਲਓ, ਮਾਊਂਟ ਬੈਟਨ ਯੋਜਨਾ ਕਿਹਨੇ ਪਾਕਿਸਤਾਨ ਦੇ ਲਈ ਅਲੱਗ ਸੰਵਿਧਾਨ ਸਭਾ ਦਾ ਗਠਨ ਕਿਹਨੇ ਕੀਤਾ, ਕਿਹੜੀ ਯੋਜਨਾ ਸੀ, ਕਿਹੜਾ ਮਾਊਂਟ ਬੈਟਨ। ਤਰੀਕ ਕਿੰਨੀ ਸੀ, 3 ਜੂਨ 1947 ਨੂੰ ਸੰਵਿਧਾਨ ਸਭਾ ਦਾ ਗਠਨ ਹੋਇਆ ਜੀ, ਸਿਰਫ ਅਤੇ ਸਿਰਫ ਗਠਨ। ਇਹ ਚੀਜ਼ ਨੂੰ ਧਿਆਨ 'ਚ ਰੱਖਣਾ, 3 ਜੂਨ 1947 ਨੂੰ। ਫਿਰ ਅੱਗੇ ਆ ਗਿਆ ਸਾਡੇ ਕੋਲ 29 ਅਗਸਤ 1947 ਨੂੰ ਸੰਵਿਧਾਨ ਸਭਾ ਨੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਪ੍ਰਧਾਨਗੀ ਵਿੱਚ ਖਰੜਾ ਕਮੇਟੀ ਦਾ ਗਠਨ ਕੀਤਾ। 29 ਅਗਸਤ 1947 ਯਾਦ ਰੱਖਣਾ, ਆਪਾਂ ਪਹਿਲਾਂ ਉੱਪਰ ਗੱਲ ਕੀਤੀ ਸੀ। ਡਾਕਟਰ ਭੀਮ ਰਾਓ ਅੰਬੇਦਕਰ ਦੀ ਪ੍ਰਧਾਨਗੀ ਦੇ ਵਿੱਚ ਖਰੜਾ ਕਮੇਟੀ ਤਿਆਰ ਕੀਤੀ ਗਈ। ਹੁਣ ਇਹ ਵੀ ਯਾਦ ਰੱਖਣਾ ਅਤੇ ਇਹਦੇ ਮੈਂਬਰਾਂ ਬਾਰੇ ਵੀ ਗੱਲ ਧਿਆਨ 'ਚ ਰੱਖਣੀ ਹੈ। ਸੰਵਿਧਾਨ ਸਭਾ ਵਿੱਚ ਡਾਕਟਰ BR ਅੰਬੇਦਕਰ ਦੀ ਚੋਣ ਪੱਛਮੀ ਬੰਗਾਲ ਤੋਂ ਹੋਈ ਸੀ, ਇਹ ਵੀ ਯਾਦ ਰੱਖਣਾ। ਇਹ ਕੁਐਸਚਨ ਵੀ ਬਹੁਤ ਵਾਰ ਆਇਆ ਹੋਇਆ। ਇੱਕ ਸਵਾਲ ਦੀ ਬਾਰੇ ਥੋੜ੍ਹੀ ਜਿਹੀ ਉਲਝਣ, ਉਹ ਆਪਾਂ ਬਾਅਦ ਦੇ ਵਿੱਚ ਗੱਲ ਕਰਦੇ ਹਾਂ। ਪਹਿਲਾਂ ਉੱਪਰ ਜਿਹੜੀ ਗੱਲ ਕੀਤੀ ਸੀ ਆਪਾਂ ਸੰਵਿਧਾਨ ਦੀ ਜਿਹੜੀ ਖਰੜਾ ਕਮੇਟੀ ਦੇ ਮੈਂਬਰਾਂ ਦੀ ਗੱਲ ਕਰ ਲਓ। ਸਾਹਮਣੇ ਸਕਰੀਨ 'ਤੇ ਦੇਖ ਲਓ। ਡਾਕਟਰ ਭੀਮ ਰਾਓ ਅੰਬੇਦਕਰ ਨੂੰ ਯਾਦ ਰੱਖਣਾ, N ਗੋਪਾਲ ਸਵਾਮੀ IR, A ਕ੍ਰਿਸ਼ਨਾ ਸਵਾਮੀ IR, K ਮਾਨੀਕ ਲਾਲ ਮੁਨਸੀ, ਸਯਦ ਮੁਹੰਮਦ ਸਾਦੁੱਲਾ, N ਮਾਧਵ ਰਾਓ, DP ਖੈਤਾਨ। ਇਹ ਨਾਮ ਯਾਦ ਰੱਖਣੇ। ਪੰਜਾਬੀ ਦੇ ਵਿੱਚ ਥੋੜ੍ਹਾ ਬਹੁਤਾ ਸ਼ਬਦਾਵਲੀ ਦਾ ਫਰਕ ਹੋ ਸਕਦਾ ਗਾ, ਅਤੇ ਮੈਂਬਰਾਂ ਨੂੰ ਜ਼ਰੂਰ ਯਾਦ ਰੱਖਣਾ ਤੁਸੀਂ, ਕਿਉਂਕਿ ਇਮਤਿਹਾਨ ਦੇ ਵਿੱਚ ਥੱਲੇ ਚੋਇਸ ਦੇ ਦਿੰਦੇ ਨੇ ਕਿ ਇਹਨਾਂ ਵਿੱਚੋਂ ਖਰੜਾ ਕਮੇਟੀ ਦਾ ਮੈਂਬਰ ਕਿਹੜਾ ਨਹੀਂ ਸੀ, ਅਤੇ ਜੇ ਸਾਡੇ ਸਾਰੇ ਯਾਦ ਹੋਣਗੇ ਤਾਂ ਚੰਗੀ ਗੱਲ ਆ। 26 ਨਵੰਬਰ ਦੀ ਗੱਲ ਕਰਦੇ ਹਾਂ 1949 ਨੂੰ ਨਾਗਰਿਕਤਾ, ਨਿਰਵਾਚਨ ਦੇ ਅਤੇ ਅੰਤਰੀਮ ਸੰਸਦ ਸੰਬੰਧੀ ਉਪਬੰਧਾਂ ਨੂੰ ਲਾਗੂ ਕਰ ਦਿੱਤਾ ਗਿਆ ਜੀ। 26 ਨਵੰਬਰ ਨੂੰ ਨਾਗਰਿਕਤਾ, ਨਿਰਵਾਚਨ ਅਤੇ ਅੰਤਰਿਮ ਸੰਸਦ ਸੰਬੰਧੀ ਉਪਬੰਧ ਸੀ ਜਿਹੜੇ ਉਹ ਲਾਗੂ ਕੀਤੇ ਗਏ, ਅਤੇ ਬਾਕੀ ਸੰਵਿਧਾਨ 26 ਜਨਵਰੀ 1950 ਨੂੰ ਲਾਗੂ ਹੋਇਆ। ਇਹ ਗੱਲ ਨੂੰ ਧਿਆਨ 'ਚ ਰੱਖਣਾ। 26 ਨਵੰਬਰ 1949 ਨੂੰ ਕੀ ਲਾਗੂ ਹੋਇਆ ਅਤੇ 26 ਜਨਵਰੀ 1950 ਨੂੰ। ਹੁਣ ਖਰੜਾ ਕਮੇਟੀ ਦੇ ਵਿੱਚ ਪ੍ਰਧਾਨ ਕੌਣ ਸੀਗਾ ਜੀ, ਡਾਕਟਰ ਭੀਮ ਰਾਓ ਅੰਬੇਦਕਰ। ਇਹ ਕੁਐਸਚਨ ਬਹੁਤ ਵਾਰੀ ਆਏ ਨੇ ਜੀ, ਇਹਨਾਂ ਨੂੰ ਧਿਆਨ 'ਚ ਰੱਖਣਾ। ਸਮਝੌਤਾ ਕਮੇਟੀ ਦਾ ਪ੍ਰਧਾਨ ਕੌਣ ਸੀ, ਡਾਕਟਰ ਰਜਿੰਦਰ ਪ੍ਰਸਾਦ। ਅਤੇ ਕਾਨੂੰਨ ਕਮੇਟੀ ਦਾ ਪ੍ਰਧਾਨ ਕੌਣ ਸੀ, ਇਹ ਵੀ ਡਾਕਟਰ ਰਾਜਿੰਦਰ ਪ੍ਰਸਾਦ। ਅਤੇ ਸੰਚਾਲਨ ਸਮਿਤੀ ਸੀ ਜਿਹੜਾ ਦਾ ਪ੍ਰਧਾਨ ਕੌਣ ਸੀਗਾ ਜੀ, KN ਮੁਨਸੀ। ਅਤੇ ਝੰਡਾ ਕਮੇਟੀ ਦਾ ਪ੍ਰਧਾਨ JB ਕ੍ਰਿਪਲਾਨੀ। ਅਤੇ ਸੰਘ ਸੰਵਿਧਾਨ ਕਮੇਟੀ ਦਾ ਪ੍ਰਧਾਨ ਜਵਾਹਰ ਲਾਲ ਨਹਿਰੂ। ਇਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣਾ ਗਾ ਤੁਸੀਂ। ਕਮੇਟੀ ਦੇ ਵਿੱਚ ਖਰੜਾ ਕਮੇਟੀ 'ਚ ਕਿਹਦੇ ਕੋਲ ਕਿਹੜਾ ਅਹੁਦਾ ਸੀ, ਇਹ ਗੱਲਾਂ ਨੂੰ ਬਹੁਤ ਧਿਆਨ 'ਚ ਰੱਖਣਾ। ਇਮਤਿਹਾਨ ਦੇ ਪੱਖ ਤੋਂ ਬਹੁਤ ਜ਼ਰੂਰੀ ਨੇ ਜੀ। ਅਸਲ ਦੇ ਵਿੱਚ ਜਿਹੜੀ 21 ਫਰਵਰੀ 1948 ਨੂੰ ਯਾਦ ਰੱਖਣਾ ਤਰੀਕ ਤੁਸੀਂ। 21 ਫਰਵਰੀ 1948 ਨੂੰ ਸੰਵਿਧਾਨ ਦਾ ਖਰੜਾ ਤਿਆਰ ਹੋ ਗਿਆ ਸੀਗਾ। ਜਿਹੜੀ ਖਰੜਾ ਕਮੇਟੀ ਬਣਾਈ ਸੀ ਉਹਨਾਂ ਨੇ 21 ਫਰਵਰੀ 1948 ਨੂੰ, ਅਤੇ 4 ਨਵੰਬਰ 1948 ਨੂੰ ਵਿਚਾਰ ਵਟਾਂਦਰਾ ਸ਼ੁਰੂ ਹੋਇਆ, ਅਤੇ 26 ਨਵੰਬਰ 1949 ਨੂੰ ਸੰਵਿਧਾਨ ਨੂੰ ਅੰਗੀਕਾਰ ਅਤੇ ਆਤਮ ਕੀਤਾ ਗਿਆ। ਅਤੇ 26 ਨਵੰਬਰ 1949 ਈਸਵੀ ਨੂੰ ਆਪਾਂ ਗੱਲ ਪਹਿਲਾਂ ਕੀਤੀ ਸੀ, ਨਾਗਰਿਕਤਾ, ਨਿਰਵਾਚਨ ਅਤੇ ਅੰਤਰਿਮ ਸੰਸਦ ਸੰਬੰਧੀ ਉਪਬੰਧ ਲਾਗੂ ਕਰ ਦਿੱਤੇ ਗਏ ਸੀ, ਅਤੇ ਬਾਕੀ ਸੰਵਿਧਾਨ 26 ਨਵੰਬਰ 1950 ਨੂੰ। ਇਹ ਗੱਲ ਨੂੰ ਵੀ ਧਿਆਨ 'ਚ ਰੱਖਣਾ। ਆਹ 2-3 ਤਰੀਕਾਂ ਨੇ, ਇਹ ਨੋਟ ਕਰ ਲਓ, ਬਾਕੀ ਤਾਂ ਤੁਹਾਡੇ ਦਿਮਾਗ 'ਚ ਰਹਿ ਜਾਣੀਆਂ ਨੇ ਗੱਲਾਂ ਯਾਦ। 24 ਜਨਵਰੀ 1950 ਦੀ ਤਰੀਕ ਵੀ ਯਾਦ ਰੱਖਣੀ ਹੈ, ਕਿਉਂਕਿ ਸਾਰੇ ਮੈਂਬਰਾਂ ਨੇ ਦਸਤਖਤ ਕੀਤੇ ਸੀਗੇ, ਅਤੇ ਅੰਤਿਮ ਰੂਪ ਦਿੱਤਾ ਗਿਆ ਸੀ 24 ਜਨਵਰੀ 1950 ਨੂੰ। ਅਤੇ 114 ਦਿਨ ਬਹਿਸ ਹੋਈ। ਜਿਹੜਾ ਸੰਵਿਧਾਨ ਦਾ ਖਰੜਾ ਤਿਆਰ ਕੀਤਾ ਸੀ ਉਹ 'ਤੇ 114 ਦਿਨ ਬਹਿਸ ਹੋਈ। ਕੁੱਲ ਖਰਚੇ 64 ਕਰੋੜ ਰੁਪਈਆ ਖਰਚਿਆ ਗਿਆ, ਇਹ ਵੀ ਧਿਆਨ 'ਚ ਰੱਖਣਾ। ਇਸ ਦੇ ਨਿਰਮਾਣ ਵਿੱਚ ਕੁੱਲ ਸਮਾਂ 2 ਸਾਲ 11 ਮਹੀਨੇ 18 ਦਿਨ, ਇਹਦਾ ਤਕਰੀਬਨ ਪਤਾ ਹੋਊਗਾ, ਅਤੇ ਇਮਤਿਹਾਨ 'ਚ ਇਹੀ ਸਵਾਲ ਆਉਂਦੇ ਨੇ ਸਾਰੇ ਦੇ ਸਾਰੇ। ਕੁੱਲ ਬੈਠਕਾਂ 11 ਅਤੇ 2473 ਸੰਸ਼ੋਧਨ ਕਰਨੇ ਪਏ। ਵੈਸੇ 12 ਬੈਠਕਾਂ ਵੀ ਲਿਖੀਆਂ ਮਿਲਦੀਆਂ ਨੇ, ਇਹਨੂੰ ਕਲੀਅਰ ਕਰ ਲਿਓ, ਕਨਫਰਮ ਕਰ ਲਿਓ ਤੁਸੀਂ। ਜੇ PSTET ਦੇ ਰਹੇ ਹੋ ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਕਿਤਾਬਾਂ ਦੇ ਮੁਤਾਬਕ ਸੰਵਿਧਾਨ ਸਭਾ ਦੀਆਂ ਕੁੱਲ ਕਿੰਨੀਆਂ ਬੈਠਕਾਂ ਹੋਈਆਂ ਸੀ ਉਹਦਾ ਜ਼ਰੂਰ ਕਲੀਅਰ ਕਰ ਲਿਓ। ਅਤੇ ਸੰਵਿਧਾਨ ਸਭਾ ਦੀ ਆਖਰੀ ਬੈਠਕ 25 ਜਨਵਰੀ 1950 ਨੂੰ ਦਿੱਲੀ ਵਿਖੇ ਹੋਈ, ਜਿਸ ਵਿੱਚ ਪਹਿਲੇ ਰਾਸ਼ਟਰਪਤੀ ਡਾਕਟਰ ਰਜਿੰਦਰ ਪ੍ਰਸਾਦ ਦੀ ਚੋਣ ਕੀਤੀ ਗਈ। ਦੇਖੋ 24 ਜਨਵਰੀ ਨੂੰ ਜਿਹੜੀ ਗੱਲ ਹੋਈ ਸੀਗੀ, ਸਾਰੇ ਮੈਂਬਰਾਂ ਨੇ ਦਸਤਖਤ ਕੀਤੇ ਸੀ, ਸੰਵਿਧਾਨ ਨੂੰ ਅੰਤਿਮ ਰੂਪ ਦਿੱਤਾ ਸੀਗਾ, ਇਹ ਵੀ ਯਾਦ ਰੱਖਣੀਆਂ। ਅਤੇ 25 ਜਿਹੜੀ ਜਨਵਰੀ ਆ ਉਹ ਸੰਵਿਧਾਨ ਸਭਾ ਦੀ ਆਖਰੀ ਬੈਠਕ ਮੰਨੀ ਜਾਂਦੀ ਹੈ, ਅਤੇ ਜਿਹੜੀ ਕਿ ਦਿੱਲੀ ਦੇ ਵਿੱਚ ਹੋਈ ਸੀ, ਅਤੇ ਭਾਰਤ ਦੇ ਪਹਿਲੇ ਰਾਸ਼ਟਰਪਤੀ ਯਾਦ ਰੱਖਣਾ ਡਾਕਟਰ ਰਾਜਿੰਦਰ ਪ੍ਰਸਾਦ।
ਦੀ ਚੋਣ ਕੀਤੀ ਗਈ ਸੀ। ਡਾਕਟਰ ਰਜਿੰਦਰ ਪ੍ਰਸਾਦ ਦੀ ਚੋਣ ਕਦੋਂ ਹੋਈ ਸੀ? 25 ਜਨਵਰੀ 1950 ਨੂੰ। ਇਹ ਵੀ ਯਾਦ ਰੱਖਣਾ। ਅਤੇ ਡਾਕਟਰ ਰਜਿੰਦਰ ਪ੍ਰਸਾਦ ਪਹਿਲੇ ਰਾਸ਼ਟਰਪਤੀ, ਇਹ ਵੀ ਯਾਦ ਰੱਖਣਾ। ਅਤੇ ਸੰਵਿਧਾਨ ਸਭਾ ਦੀ ਆਖਰੀ ਬੈਠਕ 25 ਜਨਵਰੀ 1950, ਇਹ ਵੀ ਯਾਦ ਰੱਖਣਾ। ਸੰਵਿਧਾਨ ਸਭਾ ਨੇ ਹੀ ਭਾਰਤ ਦਾ ਪਹਿਲਾ ਰਾਸ਼ਟਰਪਤੀ ਚੁਣਿਆ ਸੀ। ਪਹਿਲੇ ਰਾਸ਼ਟਰਪਤੀ ਦੀ ਚੋਣ ਕਿਸ ਨੇ ਕੀਤੀ? ਉੱਥੇ ਤੁਹਾਨੂੰ ਸਵਾਲ ਪਾਇਆ ਜਾ ਸਕਦਾ। ਅਤੇ ਉੱਥੇ ਭਾਰਤੀ ਜਿਹੜੀ ਅਸੀਂ ਸੰਵਿਧਾਨ ਸਭਾ ਦੀ ਗੱਲ ਹੀ ਕਰਾਂਗੇ, ਸੰਵਿਧਾਨ ਸਭਾ ਨੇ ਹੀ ਚੁਣਿਆ ਸੀਗਾ। ਇੱਕ ਨਿੱਕੀ ਨਿੱਕੀ ਇੱਕ ਹੀ ਗੱਲ ਹੈ ਜਿਹੜੀ ਇਹਨੂੰ ਦਿਮਾਗ 'ਚ ਰੱਖਣਾ, ਯਾਦ ਰੱਖਣਾ, ਇਮਤਿਹਾਨ ਦੇ ਲਈ ਬਹੁਤ ਜ਼ਰੂਰੀ ਆ ਗੱਲ ਇਹ। ਸੰਵਿਧਾਨ ਸਭਾ ਦੇ ਕੁੱਲ ਮੈਂਬਰ 399, ਇਹ ਵੀ ਯਾਦ ਰੱਖਣਾ। 296 ਸੀਗੇ ਜਿਹੜੇ ਬ੍ਰਿਟਿਸ਼ ਪ੍ਰਾਂਤ ਤੋਂ ਸੀਗੇ, ਅਤੇ 4 ਕਮਿਸ਼ਨਰ ਖੇਤਰਾਂ ਤੋਂ, ਅਤੇ 93 ਦੇਸੀ ਰਿਆਸਤਾਂ ਤੋਂ। ਇਹ ਤਿੰਨੇ ਹੀ ਸਵਾਲ ਬਣ ਸਕਦੇ ਆ, ਤਿੰਨਾਂ ਨੂੰ ਹੀ ਦਿਮਾਗ ਦੇ ਵਿੱਚ ਰੱਖਣਾ। ਸੰਵਿਧਾਨ ਸਭਾ ਦਾ ਪੁਨਰਗਠਨ, ਸੰਵਿਧਾਨ ਸਭਾ ਦਾ ਪੁਨਰਗਠਨ ਸ਼ਬਦ ਹੈ ਇੱਥੇ 3 ਜੂਨ 1947 ਈਸਵੀ ਨੂੰ ਵੰਡ ਯੋਜਨਾ ਤੋਂ ਬਾਅਦ ਕੀਤਾ ਗਿਆ, ਅਤੇ ਇਸ ਦੀ ਗਿਣਤੀ 324 ਨਿਰਧਾਰਿਤ ਕੀਤੀ ਗਈ। ਆਪਾਂ ਪਹਿਲਾਂ ਉੱਪਰ ਗੱਲ ਕਰ ਚੁੱਕੇ ਹਾਂ 3 ਜੂਨ 1947 ਦੀ। ਜਿਨ੍ਹਾਂ ਵਿੱਚੋਂ ਵਿਭਾਜਨ ਕਰਕੇ ਕੁੱਲ 296 ਮੈਂਬਰ, 213 ਜਨਰਲ, 79 ਮੁਸਲਮਾਨ ਅਤੇ 4 ਸਿੱਖ ਵਰਗ ਨਾਲ ਸੰਬੰਧਿਤ ਰਹਿ ਗਏ ਸੀਗੇ। ਇਹ ਵੀ ਯਾਦ ਰੱਖ ਲੈਣਾ ਵੰਡ ਹੋਣ ਦੇ ਕਾਰਨ। 26 ਜਨਵਰੀ 1950 ਨੂੰ ਤਿਆਰ ਕੀਤੇ ਗਏ ਸੰਵਿਧਾਨ ਦੇ ਕੁੱਲ 284 ਮੈਂਬਰਾਂ ਨੇ ਦਸਤਖਤ ਕੀਤੇ। ਜਿਹੜਾ 26 ਜਨਵਰੀ 1950 ਨੂੰ ਤਿਆਰ ਕੀਤਾ ਸੰਵਿਧਾਨ 'ਤੇ ਜਿਹੜੇ ਕੁੱਲ 284 ਮੈਂਬਰਾਂ ਦੇ ਸਾਈਨ ਹੋਏ ਵੇ ਆ ਜੀ, ਕਿਉਂਕਿ ਬਾਕੀ ਇਹਦੇ ਪੱਖ ਦੇ ਵਿੱਚ ਨਹੀਂ ਸੀ। ਅਤੇ 26 ਜਨਵਰੀ 1950 ਨੂੰ ਭਾਰਤ ਇੱਕ ਗਣਰਾਜ ਬਣ ਗਿਆ। ਅਤੇ ਭਾਰਤੀ ਕਮਿਊਨਿਸਟ ਪਾਰਟੀ ਨੇ ਸੰਵਿਧਾਨ ਨੂੰ ਗੁਲਾਮੀ ਦਾ ਘੋਸ਼ਣਾ ਪੱਤਰ ਕਿਹਾ ਸੀ। ਇਹ ਗੱਲ ਯਾਦ ਰੱਖ ਲਿਓ, ਗੁਲਾਮੀ ਦਾ ਘੋਸ਼ਣਾ ਪੱਤਰ ਭਾਰਤੀ ਸੰਵਿਧਾਨ ਨੂੰ ਕਿਸ ਨੇ ਕਿਹਾ ਸੀ? ਭਾਰਤੀ ਕਮਿਊਨਿਸਟ ਪਾਰਟੀ ਨੇ। ਸੰਵਿਧਾਨ ਸਭਾ 26 ਨਵੰਬਰ ਨੂੰ ਸੰਵਿਧਾਨ ਦਿਵਸ ਕਰਕੇ ਮਨਾਇਆ ਜਾਂਦਾ ਹੈ, ਕਿਉਂਕਿ 26 ਨਵੰਬਰ 1949 ਨੂੰ ਸੰਵਿਧਾਨ ਸਭਾ ਦੁਆਰਾ ਭਾਰਤੀ ਸੰਵਿਧਾਨ ਨੂੰ ਅਪਣਾਇਆ ਗਿਆ ਸੀ। ਅਤੇ ਇਸ ਦਿਵਸ ਨੂੰ ਰਾਸ਼ਟਰੀ ਕਾਨੂੰਨ ਦਿਵਸ ਵੀ ਕਿਹਾ ਜਾਂਦਾ ਹੈ। 26 ਨਵੰਬਰ ਨੂੰ ਰਾਸ਼ਟਰੀ ਕਾਨੂੰਨ ਦਿਵਸ। ਬਹੁਤ ਗੱਲਾਂ ਨੇ, ਜਿੰਨਾ ਪੜ੍ਹ ਲਓਗੇ ਉਨਾ ਹੀ ਥੋੜ੍ਹਾ। ਅਤੇ ਜਿਵੇਂ ਤੁਹਾਨੂੰ ਦੱਸਿਆ ਹੀ ਆ ਕਿ ਇਹ ਤੁਸੀਂ ਜਿਹੜੀ ਜਾਣਕਾਰੀ ਆ ਪੰਜਾਬੀ quiz.online 'ਤੇ ਜਾ ਕੇ ਉੱਥੇ ਜ਼ਰੂਰ ਤੁਸੀਂ ਜੁੜੋ ਉਹਨਾਂ ਨਾਲ। ਬੜੀ ਵਧੀਆ ਮਿਹਨਤ ਕੀਤੀ ਹੈ ਜਿਹੜੀ ਤੁਹਾਡੇ ਤੱਕ ਲੈ ਕੇ ਆਏ ਜਾਣਕਾਰੀ। ਅਸੀਂ ਆਪਣੇ ਵੱਲੋਂ ਥੋੜ੍ਹੀ ਜਿਹੀ ਟਰਾਈ ਕੀਤੀ ਆ ਕਿ ਇਹਦੇ ਵਿੱਚ ਤੁਹਾਨੂੰ ਆਪਣੇ ਢੰਗ ਨਾਲ ਦੱਸ ਸਕੀਏ। ਵੀਡੀਓ ਲੈ ਕੇ ਆਉਂਦੇ ਰਹਾਂਗੇ, ਚੈਨਲ ਨਾਲ ਜੁੜੇ ਰਹੋ। ਵੱਧ ਤੋਂ ਵੱਧ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ, ਅਤੇ ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੇਗੀ। ਜੇ ਚੰਗੀ ਲੱਗੇਗੀ ਤਾਂ ਆਪਣੇ ਫਰੈਂਡ ਸਰਕਲ ਤੱਕ ਸ਼ੇਅਰ ਕਰ ਦਿਓ। ਨੈਕਸਟ ਵੀਡੀਓ ਦੇ ਵਿੱਚ ਮਿਲਦੇ ਹਾਂ ਜੀ।